ਹਰਗਿੰਦਰ ਸਿੰਘ ਜੀ ਬਾਈ ਜੀ ਕੀ ਘਟਨਾ ਹੈ ਤੁਹਾਡੇ ਪਰਿਵਾਰ ਦੇ ਨਾਲ ਜਿਹੜੀ ਵਾਪਰੀ ਹੈ ਤੁਹਾਡੇ ਬ੍ਰਦਰ ਉੱਥੇ ਸਾਊਦੀ ਅਰਬ ਦੇ ਵਿੱਚ ਜੇਲ੍ਹ ਦੇ ਵਿੱਚ ਫਸਿਆ ਹੋਇਆ ਉਹਨਾਂ ਤੀਰਾਂ 'ਚ ਫਸਿਆ ਜੀ ਅਤੇ ਹੁਣ ਮਨ ਨਾਲ ਬਹੁਤਾ ਨਿਬੜ ਗਿਆ ਜੀ ਹਾਂਜੀ ਵੀ ਕਿਸ ਤਰ੍ਹਾਂ ਜਿਹੜੀ ਪੈਸੇ ਦੀ ਘਾਟ ਹੋ ਰਹੀ ਸੀ 2 ਕਰੋੜ ਰੁਪਇਆ ਜਿਹੜਾ ਮਤਲਬ ਕਿ ਮੰਗਿਆ ਜਾ ਰਿਹਾ ਸੀ ਪਰਿਵਾਰ ਹਾਂਜੀ ਹੁਣ ਜੀ ਉਹ ਕਿਸ ਪੂਰਾ ਤਰ੍ਹਾਂ ਪੂਰਤੀ ਕੀਤੀ ਉਹ ਪੂਰਾ ਹੋ ਚੁੱਕਿਆ ਜੀ ਸਾਰਾ ਭੈਣ ਭਰਾਵਾਂ ਦੇ ਸਿਰ 'ਤੇ ਸਣੇ ਬਾਈ ਬਰਾਏ ਦੇ ਸਿਰ 'ਤੇ ਸਾਰਿਆਂ ਦਾ ਮੈਨੂੰ ਪੂਰ ਉਮੀਦ ਹੈ ਕਿ ਜਿਹੜਾ ਪੈਸਾ ਪੂਰਾ ਹੋ ਚੁੱਕਿਆ ਹਾਂਜੀ ਹਾਂਜੀ ਅੱਜ ਹੀ ਪੂਰਾ ਹੋਇਆ ਜੀ ਉਹ ਪੈਸਾ ਅਤੇ ਹੁਣ ਮੈਂ ਜਲਦੀ ਜਲਦੀ ਨਾਲ ਜਾਂ ਉੱਥੋਂ ਦੇ ਕਿਸੇ ਪ੍ਰਸ਼ਾਸਨਿਕ ਅਫਸਰ ਨਾਲ ਜਾਂ ਕੋਈ ਮੰਤਰੀ ਨਾਲ ਉੱਥੋਂ ਦੇ ਨਾਲ ਕੋਈ ਗੱਲਬਾਤ ਹੋਈ ਇਸ ਬਾਰੇ ਨਹੀਂ ਹੋਈ ਆਪਣੀ ਕਦੋਂ ਤੁਹਾਨੂੰ ਛੱਡਣਗੇ ਕਦੋਂ ਕਿਵੇਂ ਪੈਸਾ ਤੁਹਾਡਾ ਉੱਥੇ ਪਹੁੰਚੇਗਾ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਪੈਸਾ ਤਾਂ ਉੱਧਰ ਹੀ ਛੁੱਟੀਆਂ 'ਤੇ ਚੱਲੀ ਜਾਂਦੀਆਂ ਪਤਾ ਨਹੀਂ ਪ੍ਰੈਸ ਪੂਸ ਨੂੰ ਬਾਈ ਨਹੀਂ ਪਤਾ ਉਹਨਾਂ ਆਪਾਂ ਨੂੰ ਤਾਂ ਪਤਾ ਨਹੀਂ ਜੀ ਉਹਦੇ ਬਾਰੇ ਅਤੇ ਪੈਸਾ ਪੂਰਾ ਹੋ ਚੁੱਕਿਆ ਜੀ ਸਾਰਾ ਨੇ ਪੈਸਾ ਤੁਹਾਡੇ ਕੋਲ ਤੁਹਾਨੂੰ ਸਰਕਾਰ ਨੂੰ ਕੀ ਅਪੀਲ ਕਰਦੇ ਹੋ ਉੱਥੋਂ ਦੀ ਨੂੰ ਜਿਹੜਾ ਤੁਹਾਡਾ ਪੈਸਾ ਪੂਰਾ ਹੋਊਗਾ ਇੱਥੋਂ ਵੀ ਕਿਵੇਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਪੈਸਾ ਹੋਣਾ ਹੀ ਹੈ ਜੀ ਉੱਥੇ ਮਨ ਖਾਤੇ ਖੂਤੇ ਤਾਂ ਪਤਾ ਨਹੀਂ ਕਿਵੇਂ ਆਉਂਦੀ ਮੰਗਾਇਆ ਜਾਊਗਾ ਜੇ ਉਹ ਆਖਣਗੇ ਆਪਣੇ ਨੂੰ ਤਾਂ ਮਨ ਤਿਆਰ ਆ ਅਤੇ ਆਹੀ ਪੀਰਾ ਪੈਸਾ ਤਿਆਰ ਆ ਜਦੋਂ ਆਖਣਗੇ ਮਨ ਪੈਸਾ ਪਹਿਲਾਂ ਵੀ ਉੱਧਰ ਗਿਆ ਸੀਗਾ ਉਹ ਵਾਪਸ ਮੁੜ ਆਇਆ ਸੀਗਾ ਉਮੀਦ ਹੈ ਕਿ ਤੁਸੀਂ 20 ਸਾਲ ਬਾਅਦ ਆਪਣੇ ਬ੍ਰਦਰ ਨੂੰ ਹਾਂਜੀ ਆਹੀ ਧੰਨਵਾਦ ਕਰਦੇ ਜੀ ਆਪਾਂ ਦਾ ਸਾਰੀ ਸੰਗਤ ਦਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ ਕਿੰਨੇ ਭੈਣ ਭਰਾ ਹੋ ਤੁਸੀਂ ਅਸੀਂ 2 ਭਰਾ ਜੀ 1 ਭੈਣ ਸਿਸਟਰ ਵਿਆਹੇ ਹੋਏ ਹਾਂਜੀ ਵਿਆਹੇ ਹੋਏ ਬਾਜੀ ਕੀ ਨਾਮ ਹੈ ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ ਕੁਲਵਿੰਦਰ ਜੀ ਕੀ ਲੱਗਦੇ ਨੇ ਕੁਲਵਿੰਦਰ ਸਿੰਘ ਤੁਹਾਡੇ ਮੇਰਾ ਗਵਾਂਢੀ ਤੌਰ 'ਤੇ ਭਰਾ ਹੀ ਲੱਗਦਾ ਜੀ ਬ੍ਰਦਰ ਹੀ ਲੱਗਦੇ ਆ ਹਾਂਜੀ ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਸਾਊਦੀ ਗਏ ਉਹ 2008 'ਚ ਗਏ ਸੀ ਜੀ ਹਾਂ ਅਤੇ 2013 'ਚ ਮੰਨ ਲਓ ਉਹਨਾਂ ਦੇ ਉੱਥੇ ਕੋਈ ਝਗੜਾ ਹੋਣ ਕਰਕੇ ਜਿਵੇਂ ਵੀ ਲਾ ਲਓ ਐਕਸੀਡੈਂਟਲੀ ਉਹਨਾਂ 'ਤੇ ਕੇਸ ਪਾਇਆ ਜਾਂਦਾ ਅਤੇ ਉਦੋਂ ਤੋਂ ਜੇਲ੍ਹ 'ਚ ਹੈ ਜੀ ਹਾਂਜੀ ਸਜ਼ਾ ਉਹਨਾਂ ਨੂੰ 7 ਸਾਲ ਹੋਈ ਸੀ ਜੀ ਹਾਂਜੀ ਬਲੱਡ ਮੰਗਣੀ ਉਹਨਾਂ ਨੇ ਮੰਗਿਆ ਸੀ ਜੀ 2 ਕਰੋੜ ਰੁਪਈਆ ਜੀ ਹਾਂਜੀ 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 ਸਿਰ ਕਲਮ ਦੀ ਸਜ਼ਾ ਸੁਣਾਈ ਗਈ ਸੀ ਆਹ 15 ਤਰੀਕ ਹੈ ਜੀ ਹਾਂਜੀ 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 ਅਤੇ ਜਿਹੜਾ ਮਤਲਬ ਕਿ 2 ਕਰੋੜ ਮੰਗਿਆ ਗਿਆ ਸੀ ਪੂਰਾ ਹੋ ਚੁੱਕਿਆ ਹਾਂਜੀ ਹਾਂਜੀ ਚੁੱਕਿਆ ਆਪਾਂ ਹਾਂ ਆਪਣੇ ਕੋਲ ਆ ਗਿਆ ਜੀ ਕੋਈ ਉਹ ਖਾਤੇ ਦੀ ਕੋਈ ਪ੍ਰੋਬਲਮ ਚੱਲ ਰਹੀ ਹੈ ਬਸ 1 ਦਿਨ 'ਚ ਪ੍ਰੋਸੈਸ ਉਹਨਾਂ ਦਾ ਜਿਵੇਂ ਵੀ ਅਕਾਊਂਟ ਠੀਕ ਹੁੰਦਾ ਤਾਂ ਭੇਜਿਆ ਜਾਊਗਾ ਸਾਰੇ ਲੋਕਾਂ ਦਾ ਮਿਹਰਬਾਨੀ ਧੰਨਵਾਦ ਜੀ ਬਹੁਤ ਸਾਥ ਦਿੱਤਾ ਲੋਕਾਂ ਨੇ ਸਾਡਾ ਜੀ ਕਿਸ ਤਰ੍ਹਾਂ ਮਤਲਬ ਕਿ ਤੁਹਾਨੂੰ ਲੱਗੇਗਾ ਕਿ ਤੁਹਾਡਾ ਬ੍ਰਦਰ ਘਰ ਆਏ ਬਸ ਜੀ ਉਹਨਾਂ ਨੂੰ ਬਲੱਡ ਮਨੀ ਆਪਣੀ ਪੂਰੀ ਹੋ ਗਈ ਹੈ ਅਤੇ 2-4 ਦਿਨਾਂ ਦਾ ਉੱਧਰ ਪ੍ਰੋਸੈਸ ਵਕੀਲ ਨਾਲ ਗੱਲ ਹੋ ਰਹੀ ਹੈ ਸਾਡੀ ਉੱਧਰ ਜੀ ਅਤੇ ਜਦੋਂ ਪੈਸਾ ਭੇਜਿਆ ਗਿਆ ਬਸ 1-2 ਦਿਨਾਂ ਤਾਂ ਹੀ ਉਹ ਕਹਿੰਦੇ ਕਾਰਵਾਈ ਪੂਰੀ ਕਰਕੇ ਅਤੇ ਵਾਪਸ ਭੇਜ ਦਿੱਤਾ ਜਾਊਗਾ ਜੀ ਭਾਈ ਜੀ ਕੀ ਨਾਮ ਹੈ ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ ਕੀ ਮਤਲਬ ਕਿ ਜਿਹੜੀ ਹੈਗੀ ਹੈ ਅੰਤਿਮ ਪ੍ਰੋਸੈਸ ਆਪਣਾ ਪਹੁੰਚਿਆ ਪੇਮੈਂਟ ਕਿੰਨੀ ਪੂਰੀ ਹੋਈ ਹੈ ਤੁਹਾਡੇ ਬ੍ਰਦਰ ਨੂੰ ਛੁਡਾਉਣ ਦੀ ਖਾਤਰ ਅਤੇ ਕਿੰਨੇ ਦਿਨ ਦਾ ਸਮਾਂ ਮਤਲਬ ਜਿਹੜਾ ਹੈਗਾ ਅਤੇ ਕਦੋਂ ਤੋਂ ਤੇਰੇ ਬ੍ਰਦਰ ਕੇਸ ਦੇ ਵਿੱਚ ਫਸੇ ਬਲਵਿੰਦਰ ਸਿੰਘ 2008 ਤੋਂ ਗਿਆ ਸੀਗਾ ਜੀ ਇੰਡੀਆ ਤੋਂ ਸਾਊਦੀ ਅਰਬ ਰੋਜ਼ੀ ਰੋਟੀ ਵਾਸਤੇ ਅਤੇ 2013 'ਚ ਇਹ ਐਕਸੀਡੈਂਟ ਕੇਸ ਬਣ ਗਿਆ ਸੀਗਾ ਅਤੇ ਉਹਨਾਂ ਨੂੰ 7 ਸਾਲਾਂ ਦੀ ਸਜ਼ਾ ਮਿਲੀ ਸੀ ਪਲੱਸ ਬਲੱਡ ਮਨੀ ਸੀਗੀ 2 ਕਰੋੜ ਰੁਪਈਆ ਜੋ ਸਾਰੇ ਵੀਰਾਂ ਦੀ ਮਦਦ ਨਾਲ ਹੁਣ ਤੱਕ ਪੂਰੀ ਹੋ ਚੁੱਕੀ ਹੈ ਜੀ ਕਿੰਨੇ ਕੁ ਮਤਲਬ ਜਿਹੜੇ ਹੈਗੇ ਕੀ ਤੁਹਾਡੀ ਗੱਲਬਾਤ ਕਦੋਂ ਹੋਈ ਸੀ ਉਹਨਾਂ ਦੇ ਨਾਲ ਹੁਣ ਕੋਈ ਅੱਜ ਕੱਲ੍ਹ ਦੇ ਵਿੱਚ ਕੀ ਕਹਿ ਰਿਹਾ ਸੀ ਬਸ ਪਹਿਲਾਂ ਬਲਵਿੰਦਰ ਥੋੜ੍ਹਾ ਜਿਹਾ ਸਥਿਤੀ ਪੱਖੋਂ ਵੀ ਡਾਵਾਂਡੋਲ ਹੀ ਸੀਗਾ ਕਿਉਂਕਿ ਉਹਨੂੰ ਪਤਾ ਸੀ ਕਿ ਉਹ 1-2 ਦਿਨ ਹੀ ਰਹਿ ਗਿਆ ਵੀ ਹੋ ਸਕਦਾ ਵੀ ਉਹਦੀ ਜ਼ਿੰਦਗੀ ਅੱਗੇ ਹੈ ਜਾਂ ਨਹੀਂ ਹੈ ਤਾਂ ਸਥਿਤੀ ਥੋੜ੍ਹੀ ਡਾਵਾਂਡੋਲ ਹੀ ਸੀ ਹੁਣ ਬਾਕੀ ਹੌਸਲਾ ਦਿੱਤਾ ਕਿਉਂਕਿ ਪੈਸੇ ਆਪਣੇ ਕੋਲ ਇੱਥੇ ਪੂਰੇ ਆ ਬਾਕੀ ਸਾਰੇ ਵੀਰਾਂ ਦਾ ਭਰਾਵਾਂ ਦਾ ਪ੍ਰੈਸ ਵਾਲਿਆਂ ਦਾ ਉਬਰਾਏ ਸਾਹਿਬ ਦਾ ਜਿਨ੍ਹਾਂ ਨੇ ਵੀ ਸਾਡਾ ਮੈਸੇਜ ਅੱਗੇ ਭੇਜਿਆ ਜਾਂ ਕਿਸੇ ਵੀ ਪੈਸੇ ਦੀ ਤੌਰ 'ਤੇ ਜਾਂ ਸਾਡੀ ਹੋਰ ਤਰੀਕੇ ਦੇ ਤੌਰ 'ਤੇ ਸਾਡੀ ਜਿਹੜੀ ਮਦਦ ਕੀਤੀ ਆ ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦੀ ਜੀ ਮਤਲਬ ਕਿ ਜਿਹੜਾ ਹੈਗਾ ਪੈਸਾ 2 ਦਿਨ ਪਹਿਲਾਂ ਤਾਂ ਕਹਿੰਦੇ ਸੀਗੇ ਵੀ ਪੈਸਾ 40-45 ਲੱਖ ਰੁਪਈਆ ਘੱਟ ਹੈ ਹਾਂਜੀ ਉਹ ਕਿਸ ਤਰ੍ਹਾਂ ਉਹ 20 ਲੱਖ ਰੁਪਏ ਆਪਾਂ ਨੂੰ ਮਦਦ ਦਿੱਤੀ ਹੈ ਜੀ ਉਬਰਾਏ ਸਾਹਿਬ ਨੇ ਅਤੇ ਕੁਛ ਸੰਗਤ ਦੀ ਮਦਦ ਹੋਈ ਹੈ ਅਤੇ ਆਪਣੇ ਕੋਲ ਪੈਸਾ ਹੁਣ ਪੂਰਾ ਹੋ ਗਿਆ ਜੀ ਕੀ ਉਹ ਪੈਸਾ ਤੁਸੀਂ ਉੱਥੇ ਸਾਊਦੀ ਅਰਬ ਭੇਜਤਾ ਨਹੀਂ ਉਹ ਨਾ ਟੈਕਨੀਕਲ ਪ੍ਰੋਬਲਮ ਹੈਗੀ ਉੱਥੇ ਖਾਤੇ ਦੇ ਵਿੱਚ ਉਹ ਅਸੀਂ 76 ਲੱਖ ਰੁਪਈਆ ਜਿਹੜਾ ਪਹਿਲਾਂ ਭੇਜਿਆ ਸੀ ਉਹ ਦੁਬਾਰਾ ਫਿਰ ਵਾਪਸ ਆ ਗਿਆ ਸੀ
ਹੁਣ ਉੱਥੇ ਆਪਣੇ ਅੰਬੈਸੀ ਦੇ ਜਿਹੜੇ ਵਕੀਲ ਹੈਗੇ ਆ ਉਹ ਕਾਰਵਾਈ ਕਰ ਰਹੇ ਆ, ਜਾਂ ਤਾਂ ਉਹ ਕੋਰਟ ਨੂੰ ਪਟੀਸ਼ਨ ਪਾ ਰਹੇ ਆ ਕਿ ਜਿਹੜਾ ਸਾਡਾ ਇਹ ਪੈਸਾ ਹੈ ਇਹ ਆਪਣੀ ਅੰਬੈਸੀ ਦੇ ਖਾਤੇ ਦੇ ਵਿੱਚ ਲਓ, ਜਾਂ ਸਾਨੂੰ ਇਹ ਖਾਤਾ ਵੀ ਸਹੀ ਕਰਕੇ ਦਿਓ, ਅਤੇ ਉਹ ਉੱਧਰ ਕਾਰਵਾਈ ਕਰ ਰਹੇ ਆ। ਤੁਹਾਨੂੰ ਕਿੰਨਾ ਕੁ ਅਫਸੋਸ ਹੈ ਤੁਹਾਡੇ ਭਰਾ ਦਾ ਕਿ ਉੱਥੇ ਫਸਿਆ? ਅਫਸੋਸ ਤਾਂ ਹੈਗਾ ਹੀ ਹੈ ਜੀ, ਕਿਉਂਕਿ ਉਹਨੂੰ 2008 'ਚ ਗਿਆ ਹੈਗਾ ਅਤੇ 13 'ਚ ਜੇਲ੍ਹ 'ਚ ਹੈ, ਅਤੇ ਦੁੱਖ ਤਾਂ ਬਹੁਤ ਲੱਗਦਾ ਹੀ ਹੈ ਜੀ। ਜਦ ਤੁਹਾਡਾ ਬ੍ਰਦਰ ਗਿਆ ਸੀ ਤੁਹਾਡੇ ਪਿਤਾ ਜੀ ਜਿਉਂਦੇ ਸੀ? ਹਾਂਜੀ ਹਾਂਜੀ, ਜਦੋਂ ਉਸ ਟਾਈਮ ਜਿਉਂਦੇ ਸੀਗੇ, ਉਹਨਾਂ ਦੀ ਡੈੱਥ 2018 ਦੇ ਵਿੱਚ ਹੋਈ ਹੈ, ਅਤੇ ਮਾਤਾ ਜੀ 2021 'ਚ ਐਕਸਪਾਇਰ ਹੋਏ ਆ। ਉਹ ਤਾਂ ਆਪਾਂ ਸੋਸ਼ਲ ਮੀਡੀਆ 'ਤੇ ਵੇਖਿਆ ਹੀ ਆ ਕਿ ਕਿਵੇਂ ਰੋਂਦੇ ਕਰਲਾਉਂਦੇ ਬਲਵਿੰਦਰ ਨੂੰ ਯਾਦ ਕਰਦੇ, ਇਸ ਦੁਨੀਆ ਤੋਂ ਚਲੇ ਗਏ। ਹੁਣ ਕਿਸ ਤਰ੍ਹਾਂ ਦੀ ਮਤਲਬ ਜਿਹੜੀ ਕਿ ਸਾਊਦੀ ਅਰਬ ਦੀ ਸਰਕਾਰ ਨੂੰ ਤੁਸੀਂ ਅਪੀਲ ਕਰੀ ਹੈ? ਬਸ ਹੁਣ ਆਪਣੀ ਪੇਮੈਂਟ ਪੂਰੀ ਹੋ ਗਈ ਹੈ ਜੀ, ਅਤੇ ਆਪਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਉੱਧਰਲੀ ਜਿਹੜੀ ਕੋਈ ਪ੍ਰੋਸੈਸ ਹੈਗਾ ਕਾਰਵਾਈ ਕਰਕੇ, ਅਤੇ ਬਲਵਿੰਦਰ ਨੂੰ ਛੇਤੀ ਤੋਂ ਛੇਤੀ ਆਪਾਂ ਪੰਜਾਬ ਲੈ ਆਉਣਾ ਜੀ। ਬਾਏ।